ਜੀ ਬਾਹਰਲੇ ਮੁਲਕੋਂ ਭਾ ਮੈਂ ਇਹਦੀ ਗੱਲ ਕਰ ਰਿਹਾ। ਅੱਛਾ ਨੰਬਰ ਤਾਂ ਪਾਕਿਸਤਾਨ ਦਾ। ਇਹ ਮੈਂ ਇੰਟਰਨੈਸ਼ਨਲ ਨੈਟ ਐਡੀ ਦਾ ਨੰਬਰ ਹੈ ਨਾ, ਜਿਹੜੇ ਮੁਲਕ ਕਾਲ ਕਰੋਗੇ ਪਾਕਿਸਤਾਨੀ ਨੰਬਰ ਬਣ ਕੇ ਆ ਰਿਹਾ ਤੁਹਾਡੇ ਕੋਲ। ਉਹ ਬੜਾ ਅਫਸੋਸ ਹੋਇਆ ਭਾ, ਤੇਰੀ ਬੇਗਮ ਮਰ ਗਈ, ਅਫਸੋਸ ਹੀ ਨਹੀਂ ਕਰ ਸਕੇ ਅਸੀਂ। ਹਾਂਜੀ ਮੈਂ ਕਿਹਾ ਬੇਗਮ ਮਰ ਗਈ ਸੀ, ਤੁਹਾਡੀ ਫੋਤ ਹੋ ਗਈ ਸੀ ਤੇ ਅਫਸੋਸ ਕਰਨ ਨਹੀਂ ਆ ਸਕੇ ਹੈ, ਬੜੀ ਮਾਜ਼ਰਤ। ਮੈਂ ਕਿਹਾ ਜਦੋਂ ਭਾ ਮੀਰ ਮਿਲੇਗਾ ਤੇ ਦੱਸਾਂਗੇ। ਹਾਂਜੀ ਯਾਰ ਕੋਈ ਗੱਲ ਨਹੀਂ ਭਾਈ, ਜਿਹੜੀ ਅੱਲਾ ਕੋਲੋਂ ਆ ਗਈ ਫਿਰ ਬੰਦਾ ਕੀ ਕਰ ਸਕਦਾ ਹੈ। ਲੇਕਿਨ ਐਸੇ ਹਾਦਸੇ ਵੀ ਤੇ ਬੜੇ ਘੱਟ ਹੁੰਦੇ ਨਾ, 2 ਮਹੀਨੇ ਪਹਿਲੇ ਤੁਹਾਡੀ ਮਾਂ ਫੋਤ ਹੋਈ, 10 ਦਿਨਾਂ ਬਾਅਦ ਅੱਬਾ ਜੀ ਵੀ ਚਲੇ ਗਏ, ਤੇ ਅੱਲਾ ਨੇ ਬੇਗਮ ਨੂੰ ਵੀ ਬੁਲਾ ਲਿਆ, ਤੇ ਇਹ ਤੇ ਅਜੀਬ ਹੀ ਕੋਈ ਪਤਾ ਕਰਾਓ, ਕੋਈ ਮਤਲਬ ਕਿਸੇ ਨੇ ਕੋਈ ਜਾਦੂ ਸ਼ਾਦੂ ਲੱਗਦਾ ਕਰਾਇਆ ਤੁਹਾਡੇ ਤੇ। ਬੱਚਿਆਂ ਦੀ ਸੁਣਾਓ, ਬੱਚੇ ਠੀਕ ਨੇ ਨਾ? ਹਾਂ ਬੱਚੇ ਤੇ ਠੀਕ ਹੈ, ਤੁਹਾਨੂੰ ਪਤਾ ਅਸੀਂ ਤੇ ਬਾਹਰ ਹੀ ਹੁੰਦੇ ਆ ਨਾ। ਹਾਂ ਹਾਂਜੀ ਹੋਰ ਕਿਵੇਂ ਯਾਦ ਕੀਤਾ? ਹਾਂ ਜੀ ਮੈਂ ਯਾਰ ਕੋਈ ਜ਼ਰੂਰੀ ਗੱਲ ਕਰਨੀ ਸੀ ਤੁਹਾਡੇ ਨਾਲ। ਜ਼ਰੂਰੀ ਗੱਲ ਭਾਈ ਉਹ ਕਰੋ ਕਰੋ ਫਿਰ। ਮੈਂ ਕੋਈ ਪੈਸੇ ਭੇਜ ਰਿਹਾ ਸੀ ਤੁਹਾਡੇ ਕੋਲ ਮਾਨਤੀ ਤੌਰ ਤੇ ਮੈਂ। ਅੱਛਾ ਹਾਂ ਜੀ ਮੈਂ ਬਾਹਰੋਂ ਆਉਣਾ ਤੇ ਫਿਰ ਆ ਕੇ ਤੁਹਾਡੇ ਕੋਲ ਭਾਈ ਲੈ ਦਾਂਗਾ। ਭਾਈ ਸੀ ਉਹ ਸੀ ਆਪਣੇ ਉਹ ਨਿੱਕੇ ਨੂੰ ਘੱਲਦੇ ਨੇ ਸਾਨੂੰ, ਮੇਰੇ ਕੋਲ ਜ਼ਰੂਰ ਘੱਲੇ ਨੇ ਸੀ। ਨਹੀਂ ਜੀ ਉਹ ਭਾਈ ਪਤਾ ਕੀ ਘਰ ਲਾ ਲੂ ਦਿੰਦੇ ਨਾ, ਤੇ ਤੁਹਾਨੂੰ ਪਤਾ ਫਿਰ ਵਿਦੇਸ਼ ਚ ਬੰਦਾ ਬੈਠਾ ਹੋਵੇ ਤੇ ਕੋਈ ਚਾਰ ਆਨੇ ਜੋੜਨੇ ਵੀ ਚਾਹੀਦੇ ਨੇ। ਭਾਵੇਂ ਤੈਨੂੰ ਪਤਾ ਮੈਂ ਤੇ ਆਪ ਪੈਸੇ ਲਾਣ ਦਾ ਬਹੁਤ ਭੈੜਾ ਵਾ, ਮੇਰੇ ਤੇ ਆਪਣੇ ਨਹੀਂ ਜੇਬ ਚ ਟਿਕਦੇ। ਮੈਂ ਕਹਿ ਰਿਹਾ ਭਾਈ ਜਿਹੜੇ ਤੁਹਾਨੂੰ ਜ਼ਰੂਰਤ ਹੋਣ ਤੇ ਤੁਸੀਂ ਇਸਤੇਮਾਲ ਕਰ ਲਿਆ ਤੇ ਕੋਈ ਗੱਲ ਨੀ ਭਾਈ ਕਰ ਲਾਂਗੇ। ਉਹ ਨਹੀਂ ਨਹੀਂ ਮਿਹਰਬਾਨੀ ਭਾਈ, ਬੱਚੇ ਤੁਹਾਡੇ ਕਰਨ ਇਸਤੇਮਾਲ ਤੇ ਹੈਰ ਹੁਕਮ ਕਰੋ ਕੀ ਕਹਿੰਦੇ ਹੋ ਜੀ। ਅਸੀਂ ਪੈਸੇ ਯਾਰ ਤੁਹਾਡੇ ਕੋਲ ਕਰਨੇ ਆ, ਇਸ ਵਾਸਤੇ ਤੇ ਮੈਂ ਤੁਹਾਨੂੰ ਫੋਨ ਕੀਤਾ ਸੀ। ਅੱਛਾ ਹਾਂਜੀ ਤੇ ਭਾਈ ਫਿਰ ਘੱਲਣੇ ਨੇ ਘੱਲ ਦਿਓ ਫਿਰ, ਕੀ ਕਹਿ ਸਕਦੇ ਆ। ਹਾਂਜੀ ਤੇ ਮੈਂ ਤੁਹਾਡੇ ਸਾਥੀ ਕਾਰਡ ਨੰਬਰ ਤੇ ਨਾ ਵੈਸਟਰਨ ਯੂਨੀਅਨ ਕਰਾਣੇ ਨੇ। ਅੱਛਾ ਹਾਂ ਮੋਬਾਈਲ 'ਚ ਮੈਸੇਜ ਆਏਗਾ ਤੇ UPI ਬੈਂਕ 'ਚ ਮਿਲਣੇ ਨੇ। ਅੱਛਾ ਉਹ ਜਾਣਾ ਵੀ ਪੈਣਾ ਭਾਈ, ਇਹ ਤੇ ਬੜੀ ਖੇਚਲ ਹੋ ਜਾਣੀ ਹੈ। ਕਿੱਥੇ ਖੇਚਲ ਭਾਈ, 10-20 ਮਿੰਟ ਲੱਗਣੇ ਆ, ਤੁਸੀਂ ਬੈਂਕ ਜਾਣਾ ਖਾਲੀ ਪੈਸੇ ਕਢਾਉਣੇ ਨੇ। ਡਾਇਰੈਕਟ ਅਕਾਊਂਟ 'ਚ ਘੱਲ ਲਿਓ। ਨਹੀਂ ਉਹ ਪਤਾ ਕੀ ਕਟੌਤੀ ਜ਼ਿਆਦਾ ਹੋ ਰਹੀ ਹੈ ਨਾ। ਤੇ ਕਿੱਥੋਂ ਘੱਲਣੇ, ਕਿੱਥੋਂ ਨੇ ਭਾ ਅਮੀਰ? ਹਾਂਜੀ ਸਾਊਦੀ ਦਾ ਤੋਂ। ਕਿਹੜੇ ਸ਼ਹਿਰ ਚੋਂ? ਹੈ ਕਿਹੜੇ ਸ਼ਹਿਰ ਚੋਂ? ਜੱਦੇ ਤੋਂ। ਤੇ ਮੈਂ ਨਹੀਂ ਕਰਦਾ ਨਾ, ਉਹ ਮੇਰਾ ਮਸੇਰ ਜੱਦੇ ਹੀ ਹੈ ਨਾ, ਤੇ ਤੂੰ ਉਹਨੂੰ ਹੀ ਫੜਾ ਦੇ, ਉਹ ਮੇਰੇ ਅਕਾਊਂਟ 'ਚ ਡਾਇਰੈਕਟ ਹੀ ਘੱਲ ਦਿੰਦਾ, ਉਹਦੇ ਕੋਲ ਮੇਰਾ ਅਕਾਊਂਟ ਵੀ ਹੈ, ਤੇ ਉਹ ਫਿਰ ਜਦੋਂ ਆਏਗਾ ਪਾਕਿਸਤਾਨ ਦੇ ਫਿਰ ਫੜ ਲਈ। ਸ਼ਨਾਖਤੀ ਕਾਰਡ ਲੈ ਕੇ ਉਹ ਪਹਿਲੇ ਉਦੋਂ ਪੈਸੇ ਕਢਾਵਾਂਗਾ, ਫਿਰ ਰੱਖਾਂਗਾ, ਫਿਰ ਬੈਂਕ ਜਮਾਂ ਕਰਾਵਾਂਗਾ। ਉਹ ਰੱਖਾਂ ਦਾ ਕੀ ਯਾਰ ਭਾਈ, ਉੱਥੇ 10-20 ਮਿੰਟ ਲੱਗਣੇ ਨੇ ਤੁਹਾਡੇ, ਸਿਰ ਪੈਸੇ ਕਢਾ ਕੇ ਤੁਸੀਂ ਉਧਰ ਦੇ ਉਧਰ ਦੇ ਕਰਾ ਦੇਣੇ। ਚਲੋ ਫਿਰ ਕੀ ਕਰਨਾ ਦੱਸੋ, ਸ਼ਨਾਖਤੀ ਕਾਰਡ ਲਿਖੋ ਭਾਈ। 34-31-37-39-39-74-74-74-74 ਹਾਂਜੀ ਚੌਂਤੀ ਇੱਕ ਸੌ ਇੱਕ ਸੈਂਤੀ ਉਨਤਾਲੀ ਚੌਹੱਤਰ ਚੌਹੱਤਰ ਉਹ ਭਾ ਮੈਂ ਦਿਨ ਚ 10 ਦਫਾ ਲਿਖਾਉਣਾ ਕਾਰਡ, ਹੋਰ ਕਿਵੇਂ ਲਿਖਾਵਾਂ ਦੱਸੋ। ਮੈਂ ਤੇ ਉੱਠਦਾ ਦੁਪਹਿਰੀ 3 ਵਜੇ, ਤੁਸੀਂ ਜਿੰਨੇ ਵਜੇ ਮਰਜ਼ੀ ਲਵਾ ਦਿਓ, ਜਦੋਂ ਉਠਾਂਗਾ ਚਲਾ ਜਾਵਾਂਗਾ ਬੈਂਕ। ਕਿੰਨੇ ਪੈਸੇ ਘੱਲਣ ਲੱਗੇ ਹੋ? ਅੱਛਾ ਚਲੋ ਘੱਲ ਕੇ ਫਿਰ ਮੈਨੂੰ ਤੁਸੀਂ ਨਾ ਵਟਸਐਪ ਕਰ ਦੇਣਾ। ਫਿਰ ਦੇਖ ਲਓ ਜਿਹੜਾ 9-10 ਵਜੇ ਉੱਠਦਾ ਉਹਨੂੰ ਘੱਲ ਦਿਓ, ਭਾਵੇਂ ਜਿਹੜਾ 9-10 ਵਜੇ ਉੱਠਦਾ ਉਹਨੂੰ ਘੱਲ ਦਿਓ। ਫਿਰ ਛੇਤੀ ਉੱਠਣਾ ਪੈਣਾ। ਛੇਤੀ ਉੱਠਣਾ ਪੈਣਾ।
चलो छेती उठ जावांगे, करना की है छेती उठ के। अच्छा चलो ठीक है, फिर छेती उठ जावांगे भाई। ठीक है भाई, कोई नहीं गल, जावांगे। साइलेंट नहीं होता? चलो भाई मैं फिर उड़ीका सवेरे उठ के तुम। ओके ओके सवेरे छेती उठ जाए।